टीवी देखने वाले समूह दर्शकों का गुरमेल सिंह राठौर वालों निघा स्वागत दा रोग ते इलाज प्रोग्राम दे विच आप जी का स्वागत है। आप जी ने जे हजे तक अपने इस चैनल नू सबसक्राइब नहीं किया तो इस चैनल नू सबसक्राइब करके बैल आइकॉन दी घंटी जरूर दबा दिओ तां जो आने वाले प्रोग्रामों बारे जानकारी मिलती रहे। अज असी इस प्रोग्राम दे विच गुरदे की पत्थरी किडनी स्टोन बारे गल करांगे ते साडे नाल ने गलबात करन लई ज्ञानी बख्शीश सिंह जी नमाणा जी आओ आप पहला उन्होंने स्वागत करते हैं तो फिर करते हैं अगली गलबात। हाँ जी वाहिगुरु जी का खालसा वाहिगुरु जी की फतेह। जी होर जी नमाणा जी की हाल चाल है जी? मैं चढ़दी कलाई कृपा जी बाहर ठंड पै रही है ते उस परमात्मा दे हुक्म दे विच सारे मौसम चलदे पे ने। बिलकुल बड़ा वधिया जी मौसम सुहावना मौसम है ते चंगा मौसम होवे ना जी ओहदा मौसम दा असर साडे शरीर ते ही पैंदा है जी। बिलकुल ते चंगे मौसम च परमात्मा दा नाम भी असीं लैने आ ते सानू चंगा लगदा है जी। बिलकुल बहुत वधिया जी। जी नमाणा जी अज आपां गलबात कर रहे हां गुरदे दी पत्थरी बारे किडनी स्टोन ते गुर्दे की पत्थरी या किडनी स्टोन आप अंग्रेजी जनू किडनी स्टोन कह दें पंजाबी गुर्दे की पत्थरी है तो ये कारण की लक्षण की ने कि पता लगता कि गुर अपने पत्थरी होगी कि महसूस होंगे किस तरह? हाँ जी इस तरह जी ये जी गुर्दे की पत्थरी है ना जी किडनी स्टोन जिन्हों आप कहने ये तो पहली गल तो यह है भी साढ़े पिते भी पत्थरी होंगी है। हाँ जी उत्थे भी हो जाती है पिते की खास करके तो अपने साढ़े जिहड़ा अपना किडनी हैगी उहदे विच हुंदी है। ठीक है जी उस तो इलावा कदी कदी किसे किसे नू कह लो कि सौ दे विचो एक अद्धे नू किसे नू साढ़े थायरॉइड दे एक पासे ना उपर इत्थे भी मिलदी कदी कदी ये किसे किसे नू हैगी जी गले दे हाँ जी गले दे विच भी इत्थे हो जाती जी ये भी बड़ी भयानक जी हो जाती है। हाँ जी पर ज्यादा जिहड़ी हैगी है साडी इह किडनी विच ही ज्यादा पाई जाती है। ये दो तरह के नाल है चार किस्म की यह होंगी है। अच्छा जी ते ज्यादा करके जिवें ज्यादा कैल्शियम दे नाल भी हाँ जी जे अंदर थले ठहर जाता है कैल्शियम तो भी साडी बन जाती है पथरी फिर यूरिक एसिड जिहड़ा हैगा कई बार ओहदे तो भी सानू जिहड़ी पथरी बनती है। ठीक है कि पानी असीं ज्यादा नहीं पींदे हैगे जिहदे करके सानू ये हो जाए। तुसीं पुछिया भी लक्षण की ने? हाँ जी लक्षण यह ने पहली गल तो यह है भी साढ़े जिथे पत्थरी होंगी है ना अंदर हाँ जी उत्थे दर्द बड़ी असहन पीड़ होंगी है सह नहीं सकता बंदा। ठीक है कह लिए जिवें सुई वांगू चुभदा है ना जिहड़े विच पत्थर जिहड़े हुंदे बन जांदे पत्थरी जिहड़ी हुंदी है ओह अलग अलग शेपां दी हैगी है कई वार तिखी चुंझ वाली भी हुंदी है ते जदों साढ़े अंदर चुभदी है सानू दर्द ऐनी हुंदी है किडनी दे पिठ वाले पिछले पासे भी चली जाती है। फिर उस तो इलावा यह है जो तो पेशाब करते हैं असी बड़ी जलन होंदी है बड़ी पीड़ होंदी है कई बारी खून भी आंदा है ਇਹ ਖੂਨ ਆਉਣਾ ਕਦੀ ਕਦੀ ਹੈਗਾ ਕਦੀ ਕਿਸੇ ਨੂੰ ਹਾਂਜੀ ਪਿਸ਼ਾਬ ਦੇ ਵਿੱਚ ਖੂਨ ਵੀ ਆਉਂਦਾ ਕਈ ਵਾਰੀ ਜੇਕਰ ਉਹ ਜਿਹੜੀ ਪੱਥਰੀ ਹੈਗੀ ਹੈ ਸਾਡੇ ਕਿਉਂਕਿ ਪਹਿਲਾਂ ਗੁਰਦਿਆਂ ਦੇ ਵਿੱਚ ਹੈਗੀ ਆ ਉਸ ਤੋਂ ਬਾਅਦ ਸਾਡੇ ਮਸਾਣੇ ਵਿੱਚ ਚਲੀ ਗਈ ਹੈ ਜਿਸ ਉਸ ਨਾਲੀ ਵਿੱਚ ਚਲੀ ਜਾਂਦੀ ਹੈ ਉੱਥੇ ਜਾਂ ਚੁੱਭਦੀ ਹੈ ਜਾ ਕੇ ਤੇ ਜ਼ਖਮ ਕਰਦੀ ਹੈ ਤੇ ਖੂਨ ਵੀ ਨਾਲ ਨਿਕਲਦਾ ਜੀ ਤੇ ਬੁਖਾਰ ਵੀ ਹੋ ਜਾਂਦਾ ਇਹਦੇ ਨਾਲ। ਜੇਕਰ ਇਹ ਨਾ ਨਿਕਲੇ ਅੰਦਰ ਹੀ ਰਵੇ ਤੇ ਸਾਡੀ ਕਿਡਨੀਆਂ ਜਿਹੜੀਆਂ ਕਿਡਨੀ ਨੂੰ ਡੈਮੇਜ ਵੀ ਕਰਦੀ ਹੈ ਉਸਨੂੰ ਜ਼ਖਮ ਵੀ ਕਰਦੀ ਹੈ ਜੀ ਫਿਰ ਔਖਾ ਹੋ ਜਾਂਦਾ ਜੀ ਕੰਮ। ਹਾਂਜੀ ਜੀ ਕੀ ਚੀਜ਼ ਖਾਣ ਨਾਲ ਪੱਥਰੀ ਹੋਣ ਦਾ ਡਰ ਰਹਿੰਦਾ ਹੈ ਅਤੇ ਕੀ ਖਾਣਾ ਚਾਹੀਦਾ ਅਤੇ ਕੀ ਨਹੀਂ ਖਾਣਾ ਚਾਹੀਦਾ ਆਪਾਂ ਨੂੰ ਜਿਹੜਾ ਆਪਾਂ ਪੱਥਰੀ ਤੋਂ ਬਚਾ ਹੋ ਸਕੇ ਆਪਣਾ? ਹਾਂਜੀ ਇੱਦਾਂ ਹੈਗਾ ਜੀ ਕੀ ਖਾਣਾ ਕੀ ਨਹੀਂ ਖਾਣਾ। ਹਾਂਜੀ ਅਤੇ ਕੀ ਨਹੀਂ ਖਾਣਾ ਪਹਿਲਾਂ ਉਹਦੀ ਗੱਲ ਕਰ ਲਈਏ ਆਪਾਂ। ਠੀਕ ਹੈ ਜੀ ਕਿਉਂ ਜੋ ਪੱਥਰੀ ਜਦੋਂ ਹੋ ਜਾਂਦੀ ਹੈਗੀ ਹੈ ਉਦੋਂ ਜ਼ਿਆਦਾ ਜਿੰਨਾ ਜਿਹੜੇ ਸਬਜ਼ੀਆਂ 'ਚ ਬੀਜਦੇ ਨਾ ਜਿਵੇਂ ਖਾਸ ਕਰਕੇ ਭਿੰਡੀ ਹੋ ਗਈ ਜਾਂ ਬਤਾਊ ਹੋ ਗਏ ਬਤਾਊ ਨਾਲ ਵੀ ਹੋ ਜਾਂਦਾ ਜੀ। ਅੱਛਾ ਜੀ ਹਾਂਜੀ ਤੇ ਟਮਾਟਰ ਹੈਗਾ ਟਮਾਟਰ ਬੀਜ ਆ ਉਹਦੇ ਵਿੱਚ ਉਹ ਵੀ ਬੰਦ ਹੈਗੇ ਨੇ ਆਲੂ ਹੈਗੇ ਨੇ ਪਾਲਕ ਹੈਗੀ ਹੈ ਇਹਦੇ ਨਾਲ ਹੀ ਪੱਥਰੀ ਬਣਦੀ ਹੈਗੀ ਇਹਦੇ ਨਾਲ ਵੀ। ਠੀਕ ਹੈ ਜੀ ਤੇ ਕਿਉਂਕਿ ਕਾਰਨ ਇਹੀ ਹੈਗਾ ਸਾਡਾ ਖਾਣਾ ਪੀਣਾ ਗਲਤ ਹੋਇਆ ਹੋਇਆ ਖਾਣ ਪੀਣ ਗਲਤ ਕਰਕੇ ਸਾਡੇ ਅੰਦਰ ਪੱਥਰੀ ਬਣਦੀ ਹੈ ਜਦੋਂ ਕਿ ਅਸੀਂ ਖਾਂਦੇ ਹਾਂ ਪਰ ਅਸੀਂ ਕਈ ਵਾਰ ਪਾਣੀ ਅਵੋਇਡ ਕਰਦੇ ਪੀਂਦੇ ਨਹੀਂ ਅਸੀਂ ਪਾਣੀ ਨਹੀਂ ਪੀਂਦੇ। ਪਾਣੀ ਪੀਣਾ ਸਾਡੇ ਵਾਸਤੇ ਬਹੁਤ ਹੀ ਨਿਹਾਇਤ ਜ਼ਰੂਰੀ ਹੈ ਜਿਹਨੂੰ ਪੱਥਰੀ ਹੋ ਜਾਂਦੀ ਉਹਨੂੰ ਪਾਣੀ ਤਾਂ ਜ਼ਰੂਰ ਪੀਣਾ ਪੈਂਦਾ ਪਰ ਇਸ ਕਰਕੇ ਵੀ ਹੁਣ ਕੀ ਖਾਣਾ ਉਹ ਆਪਾਂ ਅੱਗੇ ਫਿਰ ਆਪਾਂ ਦੱਸਾਂਗੇ ਜੀ ਕੀ ਖਾਣਾ ਚਾਹੀਦਾ ਅਤੇ ਇਹਦਾ ਇਲਾਜ ਕੀ ਕਿਵੇਂ ਠੀਕ ਕੀਤਾ? ਪਹਿਲੀ ਗੱਲ ਤਾਂ ਜਿਵੇਂ ਆਪਾਂ ਪਹਿਲਾਂ ਦੱਸਿਆ ਆਪ ਜੀ ਨੂੰ ਕਿ ਭਾਰੀ ਭੋਜਨ ਨਹੀਂ ਕਰਨਾ ਜਿਸ ਤਰ੍ਹਾਂ ਕਿ ਮੀਟ ਵਗੈਰਾ ਆਪਾਂ ਖਾਣੇ ਨੇ ਇਹ ਨਹੀਂ ਖਾਣੇ ਹੈਗੇ ਚਰਬੀ ਵਾਲੀ ਚੀਜ਼ ਜ਼ਿਆਦਾ
ਪਿਆਜੀ ਨਹੀਂ ਖਾਣੀ, ਸਿੱਧੀ ਗੱਲ ਆ ਗਈ। ਠੀਕ ਹੈ ਜੀ। ਹੁਣ ਗੱਲ ਇਹ ਆ ਗਈ ਵੀ ਕੀ ਖਾਣਾ ਚਾਹੀਦਾ ਕੀ ਨਹੀਂ ਖਾਣਾ। ਹਾਂਜੀ ਹਾਂਜੀ। ਤੇ ਜੋ ਖਾਣਾ ਹੈਗਾ ਜੋ ਇਲਾਜ ਹੈਗਾ ਜ਼ਿਆਦਾ ਕਰਕੇ ਪੇਸ਼ੈਂਟ ਕੀ ਕਰਦੇ ਨੇ, ਹਾਂਜੀ ਉਹ ਚਾਹੁੰਦੇ ਨੇ ਵੀ ਅਸੀਂ ਇਹਦੇ ਇਲਾਜ ਆਪਣਾ ਆਪਰੇਸ਼ਨ ਕਰਾ ਕੇ ਕਢਵਾ ਦੇਈਏ। ਹਾਂਜੀ। ਪਰ ਏਦਾਂ ਨਹੀਂ, ਪਹਿਲਾਂ ਆਪਰੇਸ਼ਨ ਤੋਂ ਪਹਿਲਾਂ ਤੁਸੀਂ ਕੁਝ ਕਰਕੇ ਆਪਣਾ ਟ੍ਰੀਟਮੈਂਟ ਕਰਕੇ ਦੇਖੋ, ਉਹਦੇ ਨਾਲ ਵੀ ਤੁਹਾਡੀ ਨਿਕਲ ਜਾਂਦੀ ਹੈ ਤੇ ਨਿਕਲਦੀ ਹੈ। ਠੀਕ ਹੈ ਜੀ। ਡਾਕਟਰ ਸਿੱਧਾ ਹੀ ਕਹਿੰਦੇ ਜੇ ਆਪਰੇਸ਼ਨ ਕਰਾਓ ਉਹਨਾਂ ਦੇ ਪੈਸੇ ਬਣਦੇ ਨੇ। ਹਾਂਜੀ। ਆਪਾਂ ਪੈਸੇ ਕਿਉਂ ਫਾਲਤੂ ਦੇ ਲਾਈਏ, ਆਪਣਾ ਚੀਰ ਫਾੜ ਆਪਣੇ ਸਰੀਰ ਦੀ ਕਿਉਂ ਕਰੀਏ, ਜਦ ਕਿ ਪਰਮਾਤਮਾ ਸਾਨੂੰ ਇੰਨਾ ਸੁੰਦਰ ਸਰੀਰ ਦਿੱਤਾ ਹੋਇਆ। ਬਿਲਕੁਲ ਜੀ। ਜੇ ਅੰਦਰ ਬਣ ਗਿਆ ਸਾਡੇ ਅੰਦਰ, ਪਹਿਲੀ ਗੱਲ ਤਾਂ ਇਹ ਹੈ ਪਰਮਾਤਮਾ ਨੇ ਸਾਡੇ ਅੰਦਰ ਹੀ ਡਾਕਟਰ ਬਿਠਾਇਆ ਹੋਇਆ ਜੀ। ਹਾਂਜੀ। ਤੇ ਜਿਹਨੂੰ ਪੱਥਰੀ ਹੈਗੀ ਨਾ, ਹਾਂਜੀ, ਪਹਿਲੀ ਗੱਲ ਸਵੇਰੇ ਜਿਹੜਾ ਥੁੱਕ ਹੁੰਦਾ ਆਪਣਾ ਹੀ, ਹਾਂਜੀ, ਤੇ ਉਹ ਥੁੱਕ ਜਿਹੜਾ ਹੈਗਾ ਅੰਦਰ ਲੰਘਾਣਾ ਹੈਗਾ, ਉਹਦੇ ਥੁੱਕ ਤਾਂ ਸਾਨੂੰ ਅਸੀਂ ਅੱਜ ਤੱਕ ਸਮਝਿਆ ਨਹੀਂ ਹੈਗਾ ਜਿਹੜਾ ਸਲੇਵਾ ਸਾਡਾ ਕੀ ਚੀਜ਼ ਹੈਗੀ ਹੈ। ਇਹ ਬੜਾ ਕਾਰਗਰ ਹੈਗਾ, ਬੜਾ ਵਧੀਆ ਚੀਜ਼ ਹੈਗੀ ਹੈ। ਤੇ ਇਹ ਪਾਣੀ ਸਵੇਰੇ ਤੁਸੀਂ ਵੱਧ ਤੋਂ ਵੱਧ ਪੀਣਾ, ਤਾਂ ਜੋ ਤੁਹਾਡਾ ਸਲੇਵਾ ਤੁਹਾਡੇ ਅੰਦਰ ਜਾਏਗਾ, ਕਿਡਨੀ ਨੂੰ ਠੀਕ ਕਰੇਗਾ ਉਹ ਵੀ। ਠੀਕ ਹੈ ਜੀ। ਹਾਂਜੀ। ਤੇ ਇਸ ਕਰਕੇ ਵੀ ਹੈਗਾ, ਉਸ ਤੋਂ ਇਲਾਵਾ ਜਿਵੇਂ ਕੀ ਹੈ ਮੂਲੀ ਹੈ, ਮੂਲੀ ਬੜੀ ਚੰਗੀ ਹੈਗੀ ਹੈ। ਤੇ ਮੂਲੀ ਨੂੰ ਕੀ ਕਰਨਾ ਹੈਗਾ, ਅਸੀਂ ਮੂਲੀ ਦਾ ਪਾਣੀ ਪੀਣਾ। ਮੂਲੀ ਨੂੰ ਆਪਾਂ ਮੂਲੀ ਕੁੱਤਦਾ ਕਰ ਲੈਂਦੇ ਆਪਾਂ ਰਸੋਈ ਦੇ ਵਿੱਚ ਜਿਵੇਂ ਆਪਾਂ ਕਰਦੇ ਹਾਂ, ਤੇ ਉਹਦਾ ਜਿਹੜਾ ਪਾਣੀ ਕੱਢ ਲੈਣਾ ਤਾਂ ਅੱਧਾ ਕੁ ਗਲਾਸ, ਅੱਛਾ ਜੀ, ਉਹ ਸਵੇਰੇ ਰੋਜ਼ ਪੀਣਾ। ਤੇ ਬਾਕੀ ਜਿਹੜਾ ਉਹਦਾ ਇਹ ਜਿਹੜਾ ਹੈਗਾ ਫੋਕ ਹੈਗਾ ਵਾ, ਉਹ ਵਾ ਪਰੌਂਠੇ ਬਣਾ ਕੇ ਬੱਚਿਆਂ ਨੂੰ ਛਕਾਓ, ਆਪ ਛਕੋ, ਸਾਰਿਆਂ ਨੂੰ ਛਕਾਓ, ਉਹ ਗੱਲ ਲਹਿਦਾ ਹੈਗੀ। ਤੇ ਜਦੋਂ ਮੂਲੀ ਦਾ ਪਾਣੀ ਪੀਣਾ ਨਾ, ਹਾਂਜੀ, ਤੇ ਨਾਲ ਥੋੜੀ ਜੀ ਆਪਣੇ ਫਟਕੜੀ ਹੁੰਦੀ ਹੈ, ਫਟਕੜੀ ਕਹਿ ਲਓ ਕਿ ਵੀ ਆਪਣਾ ਤੁਹਾਨੂੰ ਦੱਸੀਏ ਵੀ ਛੋਲੇ ਦੇ ਅੱਧਾ ਛੋਲੇ ਜਿੰਨੀ ਹੋਵੇ, ਤੇ ਉਹ ਨਾਲ ਲੈ ਕੇ ਤੇ ਉਹ ਪਾਣੀ ਜਿਹੜਾ ਪੀਣਾ ਹੈਗਾ, ਉਹ ਜਿਹੜਾ ਮੂਲੀ ਦਾ ਪਾਣੀ ਹੈਗਾ ਬੜਾ ਚੰਗਾ ਹੈਗਾ ਜੀ ਉਹ। ਹਾਂਜੀ। ਤੇ ਨਾਲ ਪੱਤੇ ਵੀ ਹਜੇ ਖਾ ਲਓ, ਜਿਹੜੇ ਨਾਲ ਉਹਦੇ ਪੱਤੇ ਹੁੰਦੇ ਮੂਲੀ ਦੇ, ਤੇ ਉਹ ਵੀ ਚੰਗੇ ਹੈਗੇ ਨੇ। ਪਪੀਤਾ ਖਾਓ, ਸੇਬ ਖਾਓ, ਬੜਾ ਕੁਝ ਹੈਗਾ ਸਾਡੇ ਵਾਸਤੇ ਖਾਣ ਪੀਣ ਵਾਸਤੇ। ਤੇ ਬਾਕੀ ਇੱਕ ਹੋਰ ਹੈ ਜੀ ਆਪਣੇ ਇੰਡੀਆ ਦੇ ਵਿੱਚ, ਆਪਾਂ ਘਰਾਂ 'ਚ ਨਾ, ਆਪਾਂ ਇੱਥੇ ਅਮੈਰੀਕਾ 'ਚ ਵੀ ਮੈਂ ਦੇਖਿਆ ਕਈਆਂ ਦੇ ਘਰੇ, ਉਹ ਪੱਥਰ ਚੱਟ ਇੱਕ ਨਾਂ ਦਾ ਇੱਕ ਲੱਗਿਆ ਹੁੰਦਾ ਆਪਣੇ ਕੋਲ ਗਮਲਿਆਂ 'ਚ, ਲਾਇਆ ਹੁੰਦਾ ਪੱਥਰ ਚੱਟ ਦੇ ਪੱਤੇ ਹੁੰਦੇ ਨੇ, ਪੌਦੇ ਹੁੰਦੇ ਨੇ, ਮੇਰੇ ਘਰ ਵੀ ਹੈਗਾ ਜੀ। ਠੀਕ ਹੈ ਜੀ। ਹੁਣ ਜਿਹੜਾ ਪੱਥਰ ਚੱਟ ਜਿਹੜਾ ਹੈਗਾ, ਉਹ ਪੱਥਰੀ ਵਾਸਤੇ ਬੜਾ ਚੰਗਾ ਜੀ। ਅੱਛਾ ਜੀ। ਅਸੀਂ ਅਣਜਾਣ ਹੁੰਦੇ ਹਾਂ, ਸਾਡੇ ਘਰਾਂ 'ਚ ਲੱਗੇ ਹੁੰਦੇ, ਆਪਾਂ ਕਦੀ ਖਿਆਲ ਹੀ ਨਹੀਂ ਕੀਤਾ ਹੈਗਾ, ਪਰ ਖਿਆਲ ਤਾਂ ਹੀ ਕਰਨਾ ਪੈਂਦਾ ਜੇ ਸਾਨੂੰ ਹੋਈ ਹੋਵੇ ਤੇ। ਤੇ ਜਿੰਨੀ ਆਪਾਂ ਨਿਰੋਗ ਹਾਂ ਆਪਾਂ, ਕੋਈ ਰੋਗ ਨਹੀਂ ਹੈਗਾ, ਫਿਰ ਤਾਂ ਆਪਾਂ ਚੀਜ਼ ਦਾ ਆਪਾਂ ਨਹੀਂ ਲਾਭ ਲੈ ਸਕਦੇ। ਬਿਲਕੁਲ। ਤੇ ਉਹ ਪੱਥਰ ਚੱਟ ਦੇ 5 ਪੱਤੇ ਲੈਣੇ ਨੇ। ਅੱਛਾ ਜੀ। ਉਹਨੇ ਚਟਣੀ ਬਣਾ ਕੇ ਉਹ, ਠੀਕ ਹੈ ਜੀ, ਤੇ ਉਹ ਖਾਣੇ ਹੁੰਦੇ ਨੇ ਆਪਾਂ। ਅੱਛਾ। ਪਾਣੀ 'ਚ ਪਾ ਲਓ ਤੁਸੀਂ, ਸਭ ਤੋਂ ਬੈਟਰ ਹੈਗਾ ਕਿ ਪਾਣੀ ਤੁਸੀਂ ਗਰਮ ਕਰੋ ਤੇ ਉਹ ਰੱਖ ਦਿਓ ਗਲਾਸ ਦੇ ਵਿੱਚ, ਉਹਦੀ ਚਟਨੀ ਬਣਾਈਏ, ਉਹ ਗਰਮ ਪਾਣੀ ਵਿੱਚ ਪਾ ਦਿਓ, ਘੋਲ ਲਓ ਮਾੜਾ ਜਿਹਾ, ਠੀਕ ਹੈ, ਤੇ ਜਦੋਂ ਤੱਕ ਉਹ ਠੰਡਾ ਹੁੰਦੀ ਹੈ ਤੇ ਉਹ ਉਸ ਪਾਣੀ ਨੂੰ ਤੁਸੀਂ ਪੀਣਾ ਹੁੰਦਾ ਜੀ ਉਸਨੂੰ। ਠੀਕ ਹੈ ਜੀ। ਤੇ ਜੇਕਰ ਪੱਥਰ ਚੱਟ ਨਹੀਂ ਆਪਾਂ ਨੂੰ ਆਪਣੇ ਕੋਲ ਹੈਗਾ ਜਾਂ ਇਹ ਨਹੀਂ ਕਰਨਾ, ਫਿਰ ਹੋਮਿਓਪੈਥਿਕ ਦੀ ਸਭ ਤੋਂ ਵਧੀਆ ਦਵਾਈ ਹੈ ਜੀ ਇਹਦੇ ਵਾਸਤੇ, ਬਰਬਦੀਜ ਉਹਦਾ ਨਾਂ ਹੈਗਾ ਜੀ। ਠੀਕ ਹੈ ਜੀ। ਬਰਬਦੀਜ ਉਹ ਜਦੋਂ ਆਪਾਂ ਹੋਮਿਓਪੈਥਿਕ ਜਾਣੇ, SBL ਦੀ ਲੈ ਲਓ ਤਾਂ ਵੀ ਠੀਕ ਹੈ, ਜੇ ਜਰਮਨੀ ਮੇਡ ਇਨ ਜਰਮਨ ਲੈਣਾ ਤਾਂ ਵੀ ਤੁਹਾਡੀ ਮਰਜ਼ੀ ਹੈਗੀ ਹੈ, ਪਰ ਇੰਡੀਆ ਦੀਆਂ ਦਵਾਈਆਂ ਵੀ ਕਾਰਗਰ ਨੇ, ਐਸੀ ਗੱਲ ਨਹੀਂ ਹੈਗੀ, ਕਿਉਂਕਿ ਸਾਡੇ ਉੱਥੇ ਸਾਰਾ ਕੁਝ ਹੁੰਦਾ, ਉੱਗਦਾ ਸਾਰਾ ਕੁਝ ਉੱਥੇ ਹੈਗਾ ਸਾਡੇ ਜਿੱਥੋਂ ਬਣਾਉਣੀਆਂ ਨੇ ਉਹਨਾਂ ਨੇ। ਠੀਕ ਹੈ। ਤੇ ਬਰਬਦੀ ਜਿਹੜੀ ਮਦਰ ਟਿੰਕਚਰ ਜਿਹੜੀ ਹੈਗੀ ਹੈ ਉਹ ਲੈਣੀ ਹੈ ਤੁਸੀਂ, ਸਭ ਤੋਂ ਵਧੀਆ ਚੀਜ਼ ਹੈਗੀ ਹੈ ਜੀ ਇਹ, 20 ਬੂੰਦਾਂ ਸਵੇਰੇ, ਦੁਪਹਿਰੇ ਤੇ ਸ਼ਾਮੀ 20 ਬੂੰਦਾਂ ਲੈਣੀਆਂ ਹੁੰਦੀਆਂ ਨੇ। ਠੀਕ ਹੈ ਜੀ। ਇਹ ਰੋਟੀ ਖਾਣ ਤੋਂ, ਨਾਸ਼ਤਾ ਕਰਨ ਤੋਂ ਪਹਿਲਾਂ ਲੈਣੀਆਂ ਹੁੰਦੀਆਂ, ਪਹਿਲਾਂ ਲੈਣੀ, ਘੱਟੋ ਘੱਟ 40 ਮਿੰਟ ਪਹਿਲਾਂ ਤੁਸੀਂ ਲੈ ਲਓ, 35 ਮਿੰਟ। ਠੀਕ ਹੈ ਜੀ। ਇੱਕ ਤਾਂ ਇਹ ਹੋ ਗਿਆ ਜੀ। ਫਿਰ ਕੁਲਥ ਦੀ ਦਾਲ ਹੁੰਦੀ ਹੈ, ਕੁਲਥ ਆਪਣੇ ਹੁੰਦੇ, ਕੁਲਥ ਦੀ ਦਾਲ ਲੈਣੀ ਹੈ, ਉਹਦਾ ਸੂਪ ਬਣਾ ਕੇ ਉਹ ਵੀ ਤੁਸੀਂ ਅੱਧਾ ਅੱਧਾ ਪੀ ਲਓ ਨਾ ਤੁਸੀਂ, ਤੇ ਉਹ ਕਿਡਨੀ ਨੂੰ ਉਹ ਵੀ ਖੋਦਦੀ ਹੈਗੀ ਹੈ। ਪਰ ਕਈ ਹੈਗੇ ਨੇ ਜਿਹੜਾ ਖਾਰਾ ਸੋਡਾ ਹੁੰਦਾ ਜਿਹਨੂੰ ਆਪਾਂ ਬੀਅਰ 'ਚ ਪਾਉਂਦੇ ਨੇ, ਸ਼ਰਾਬ 'ਚ ਪਾ ਕੇ ਵੀ ਕਈ ਪੀਂਦੇ ਨੇ, ਉਹ ਜਿਹੜੀ ਹੈਗੀ ਆ ਵੀ ਆਪਣਾ ਇੱਥੇ ਆਪਣਾ ਕਲੱਬ ਸੋਡਾ ਬੋਲਦੇ ਨੇ, ਮੈਂ ਦੇਖਿਆ ਜੀ, ਕਲੱਬ ਸੋਡਾ ਹੀ ਬੋਲਦੇ ਜੀ। ਹਾਂਜੀ, ਉਹ ਵੀ ਕਈ ਪੀਂਦੇ ਨੇ, ਸੋਡੇ ਨਾਲ ਵੀ ਕਹਿ ਲਓ ਕਿ ਤੁਹਾਡੇ ਅੰਦਰੋਂ ਜਿਹੜੀ ਪੱਥਰੀ ਹੈਗੀ ਹੈ ਉਹ ਹਿਲਦੀ ਆ, ਉੱਥੋਂ ਵੀ ਥੋੜਾ ਜਿਹਾ ਰਾਤ ਜੀ ਮਿਲ ਜਾਂਦੀ ਹੈ, ਮਾੜੀ ਮੋਟੀ ਖੁਲਦੀ ਹੈ, ਜ਼ਿਆਦਾ ਨਹੀਂ ਇਹਦੇ ਨਾਲ, ਪਰ ਇਹ ਵੀ ਕਈ ਲੈਂਦੇ ਨੇ ਜੀ। ਤੇ ਇਸ ਕਰਕੇ ਵੀ ਇਹ ਚੀਜ਼ਾਂ ਹੈਗੀਆਂ ਜੀ, ਇਹ ਖਾਣ ਪੀਣ ਵਾਲੀਆਂ ਚੀਜ਼ਾਂ ਨੇ ਤੁਹਾਡੀਆਂ। ਉਸ ਤੋਂ ਉਪਰੰਤ ਫਿਰ ਆਯੁਰਵੈਦਿਕ ਵਾਲੇ ਪਾਸੇ ਹੁਣ ਆਪਾਂ ਆ ਜਾਈਏ, ਉਹਦੇ ਵਿੱਚ ਵੀ ਕੁਝ ਕੁ ਪਾਊਡਰ ਹੈਗਾ ਜਿਹੜਾ ਕਿ ਅਸੀਂ ਬਣਾ ਕੇ ਘਰ ਉਹ ਵਰਤਾਂਗੇ, ਉਹਦੇ ਨਾਲ ਤਾਂ ਖਤਮ ਹੋਣੀ ਹੀ ਹੋਣੀ ਹੈ ਜੀ। ਠੀਕ ਹੈ ਜੀ। ਬਿਲਕੁਲ। ਇਲਾਜ ਹੁਣ ਉਹਦਾ ਇਹ ਹੈਗਾ, ਤੁਸੀਂ ਪੈਨ ਤੇ ਪੇਪਰ ਲੈ ਕੇ ਤੁਸੀਂ ਲਿਖ ਲਓ, ਛੋਟਾ ਗੋਖਰੂ ਹੁੰਦਾ, ਕਲੋਥ ਦੀ ਦਾਲ ਜਿਹੜੀ ਹੈਗੀ ਹੈ, ਤੇ ਫਟਕੜੀ ਲੈਣੀ ਹੈ ਭੁੰਨੀ ਹੋਈ, ਭੁੰਨੀ ਹੋਈ ਫਟਕੜੀ ਆਪਾਂ ਲੈ ਕੇ ਆਉਣਾ, ਤਵੇ ਤੇ ਭੁੰਨ ਲੈਣੀ, ਉਹ ਤਵੇ ਤੇ ਭੁੰਨ ਲੈਣੀ, ਉਹਦਾ ਖਿੱਲ ਬਣ ਜਾਂਦੀ ਹੈ, ਉਹਦਾ ਫਿਰ ਬਾਅਦ ਚ ਉਹਦਾ ਪਾਊਡਰ ਬਣਾ ਦੇਣਾ ਹੈਗਾ। ਠੀਕ ਹੈ ਜੀ। ਫਿਰ ਕਲਮੀ ਛੋਰਾ ਲੈਣਾ ਹੈਗਾ, ਨਿਸ਼ਾਦਦ ਲੈਣੀ ਹੈ,
ਇਹ ਸਾਰਾ ਕੁਝ ਜੋ ਕੁਝ ਵੀ ਹੈਗਾ ਇਹ ਇਹਨਾਂ ਨੂੰ ਤੁਸੀਂ ਪੀਸ ਕੇ ਚੰਗੀ ਤਰ੍ਹਾਂ ਪਾਊਡਰ ਬਣਾ ਕੇ ਰੱਖ ਲੈਣਾ ਹੈਗਾ। ਠੀਕ ਹੈ ਜੀ। ਤੇ ਤਕਰੀਬਨ ਅੱਧਾ ਕੁ ਚਮਚਾ ਹਾਂਜੀ ਸਵੇਰੇ ਤੁਸੀਂ ਜੇ ਉਹ ਲੈ ਲਓ ਨਾ ਉਹ ਤੇ ਲੈਣਾ ਹੈਗਾ ਕਿ ਕੋਸਾ ਪਾਣੀ ਹੋਵੇ ਜਿੱਥੇ ਨਿੰਬੂ ਤੇ ਚੋੜਿਆ ਹੋਇਆ। ਠੀਕ ਹੈ। ਉਹਦੇ ਨਾਲ ਲੈਣੀ ਹੈ ਤੇ ਉਹ ਤੁਸੀਂ ਆਪਣਾ ਤੁਸੀਂ ਇੱਕ ਮਹੀਨਾ ਤਾਂ ਨਹੀਂ ਖਾਣ ਦੀ ਲੋੜ ਪੈਣੀ ਪਰ ਮੈਂ ਮਹੀਨਾ ਕਹਿੰਦਾ ਕਿ ਮਹੀਨਾ ਖਾ ਲਓ ਜੇ ਮਾੜੀ ਮੋਟੀ ਰਹਿ ਜਾਏਗੀ ਉਹ ਵੀ ਘੁਲ ਕੇ ਨਿਕਲ ਜਾਏਗੀ ਉਹ ਸਾਫ਼ ਹੋ ਜਾਏਗੀ। ਇਸ ਕਰਕੇ ਵੀ ਤੁਸੀਂ ਵੀ 20-25 ਦਿਨ ਤੁਸੀਂ ਉਹ ਕਰਕੇ ਦੇਖੋ ਤੁਸੀਂ ਇਹ ਤੇ ਤੁਹਾਡੀ ਜਿਹੜੀ ਹੈਗੀ ਆ ਪੱਥਰ ਦੀ ਉਹ ਤੁਹਾਡੀ ਨਿਕਲ ਜਾਏਗੀ। ਇਹ ਚੀਜ਼ ਤੂੰ ਜਿਹੜਾ ਹੈਗਾ ਪਾਊਡਰ ਤੁਸੀਂ ਬਣਾ ਕੇ ਆਪਣੇ ਕੋਲ ਰੱਖਣਾ ਜੀ ਤਕਰੀਬਨ ਮਹੀਨਾ ਕੁ ਖਾਣਾ ਹੈ। ਠੀਕ ਹੈ ਜੀ। ਤੇ ਪਾਣੀ ਸਭ ਤੋਂ ਜ਼ਿਆਦਾ ਪੀਣਾ ਜੀ ਪਾਣੀ ਦੀ ਘਾਟ ਕਰਕੇ ਸਾਡੇ ਅੰਦਰ ਜਿਹੜੀ ਗੱਲ ਹੈਗੀ ਹੈ ਨਾ ਸਭ ਤੋਂ ਪਹਿਲਾਂ ਪਾਣੀ ਜੀਓ ਹੈ ਜਿੱਤ ਹਰਿਆ ਸਭ ਕੋਏ ਪਾਣੀ ਜਿਹੜਾ ਪੀਣਾ ਹੈਗਾ ਸਾਡੇ ਵਾਸਤੇ ਬਹੁਤ ਚੰਗਾ ਵੱਧ ਤੋਂ ਵੱਧ ਫਿਲਟਰ ਪਾਣੀ ਪੀਣਾ ਹੈ। ਫਿਰ ਇੱਕ ਗੱਲ ਹੋਰ ਯਾਦ ਆ ਗਈ ਜੀ ਪਾਣੀ ਤੋਂ ਹੀ ਹਾਂਜੀ ਸਾਡੇ ਇੰਡੀਆ ਵਿੱਚ ਪੱਥਰੀ ਬਹੁਤ ਹੁੰਦੀ ਹੈ ਜੀ ਉੱਥੇ ਪਾਣੀ ਜਿਹੜਾ ਨਾ ਕਈ ਥਾਵਾਂ ਤੇ ਪਾਣੀ ਫਿਲਟਰ ਨਹੀਂ ਹੈਗਾ ਸਾਫ਼ ਨਹੀਂ ਹੈਗਾ ਆਪਾਂ ਨਲਕੇ ਦਾ ਪਾਣੀ ਵੀ ਦੇਖਦੇ ਹਾਂ ਜਾਂ ਕੁਝ ਵੀ ਹੈਗਾ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਬੜਾ ਭਾਰੀ ਪਾਣੀ ਹੈ ਜੀ ਇੱਥੋਂ ਦਾ ਹਾਂਜੀ ਉਹ ਕੀ ਹੈਗਾ ਉਹਦੇ ਨਾਲ ਵੀ ਸਾਡੇ ਅੰਦਰ ਪੱਥਰੀ ਬਣਦੀ ਹੈਗੀ ਹੈ ਪਰ ਹਮੇਸ਼ਾ ਫਿਲਟਰ ਪਾਣੀ ਵਧੀਆ ਤਰੀਕੇ ਦਾ ਪਾਣੀ ਤੁਹਾਨੂੰ ਪਤਾ ਲੱਗ ਜਾਂਦਾ ਹੈ ਉਹ ਪੀਓ ਨਹੀਂ ਤੁਹਾਡੇ ਕੋਲ ਪਾਣੀ ਕਿਸੇ ਤਰੀਕੇ ਦਾ ਹੈਗਾ ਤੇ ਪਾਣੀ ਨੂੰ ਉਬਾਲਾ ਦਿਓ ਉਬਾਲ ਕੇ ਰੱਖ ਲਓ ਜੇ ਕੋਈ ਚੀਜ਼ ਹੋਵੇ ਥੱਲੇ ਬਹਿ ਜਾਂਦੀ ਉਹ ਨਿਤਾਰ ਕੇ ਤੇ ਆਪਣਾ ਭਰ ਕੇ ਰੱਖ ਲਓ ਤੇ ਉਹ ਪਾਣੀ ਪੀਓ ਜੀ ਇਹ ਸਭ ਤੋਂ ਵਧੀਆ ਇਲਾਜ ਹੈਗਾ ਜਿਹੜਾ ਤੁਹਾਨੂੰ ਬਦਬਦੀ ਦੱਸੀ ਹੈਗੀ ਹੈ ਦਵਾਈ ਇਹ ਜਿਹੜੀ ਖਾਂ ਇਹਦੇ ਨਾਲ ਕੀ ਹੈਗਾ ਪੱਥਰੀ ਨਿਕਲ ਜਾਂਦੀ ਹੈ ਜੀ ਜਿਹਨੇ ਵੀ ਪੀਤੀ ਹੈ ਜਿਹਨੇ ਵੀ ਖਾਧੀ ਹੈ ਇਹ ਤੇ ਇਹ ਸਭ ਤੋਂ ਵਧੀਆ ਹੈਗੀ ਜੀ ਇਹ ਬੂੰਦਾਂ ਲੈਣੀਆਂ ਨੇ 20-20 ਬੂੰਦਾਂ ਪਾਣੀ ਸਾਫ਼ ਪਾਣੀ ਲੈਣਾ ਤੇ ਖਿਆਲ ਇਹ ਰੱਖਣਾ ਕੋਈ ਧਾਤੂ ਦਾ ਗਲਾਸ ਨਾ ਹੋਵੇ ਹੋਵੇ ਤੇ ਕੱਚ ਦਾ ਹੀ ਹੋਵੇ ਠੀਕ ਹੈ ਹਾਂਜੀ ਕੰਚ ਦਾ ਹੋਵੇ ਉਹਦੇ ਵਿੱਚ ਪਾਣਾ ਅੱਧਾ ਕਹਿ ਲਓ ਕਵੀ ਅੱਧਾ ਗਲਾਸ ਹੋਵੇ ਅੱਧੇ ਤੋਂ ਘੱਟ ਉਹਦੇ ਵਿੱਚ 20 ਬੂੰਦਾਂ ਪਾ ਲਓ ਤੇ ਉਹ ਤੁਸੀਂ ਪੀਣੀਆਂ ਹੁੰਦੀਆਂ ਜੀ ਤੇ ਬਸ ਇਹਦੇ ਤੋਂ ਉੱਤੇ ਇਲਾਜ ਹੋਰ ਕੋਈ ਨਹੀਂ ਜੀ ਇਹੀ ਵਰਤਣ ਦੇ ਨਾਲ ਹੀ ਸਾਰਾ ਕੁਝ ਠੀਕ ਹੋ ਜਾਂਦਾ ਬਾਕੀ ਇਹ ਵੀ ਖਾ ਪੀ ਕੇ ਸੌਂ ਜਾਂਦੇ ਆ ਉਹ ਵੀ ਨਹੀਂ ਸੌਣਾ ਚਾਹੀਦਾ ਥੋੜਾ ਬਹੁਤਾ ਟਹਿਲੋ ਆਪਣਾ ਕੋਈ ਕਸਰਤ ਕਰੋ ਮਾੜੀ ਮੋਟੀ ਕੋਈ ਵਰਜਿਸ਼ ਕਰੋ ਤੇ ਇਹਦੇ ਨਾਲ ਜਿਹੜੀ ਸਾਡਾ ਹੈਗਾ ਗਾਲ ਬਲੈਦਰ ਵਾਲੀ ਜਿਹੜੀ ਪੱਥਰੀ ਹੈਗੀ ਹੈ ਉਹ ਵੀ ਹੌਲੀ ਹੌਲੀ ਖੁੱਲ ਕੇ ਤੇ ਹੌਲੀ ਹੌਲੀ ਉਹ ਵੀ ਨਿਕਲੇਗੀ ਇਹਦੇ ਨਾਲ ਵੀ ਠੀਕ ਹੈ ਜੀ ਤੇ ਇਸ ਕਰਕੇ ਮੂਲੀ ਦਾ ਪਾਣੀ ਜਿਹੜਾ ਹੈਗਾ ਜਾਂ ਮੂਲੀ ਦੇ ਆਪਾਂ ਸਲਾਦ ਆਪਾਂ ਖਾਂਦੇ ਹਾਂ ਮੂਲੀਆਂ ਉੱਦਾਂ ਵੀ ਤੁਸੀਂ ਖਾਓ ਤੇ ਇਹ ਬਹੁਤ ਵਧੀਆ ਚੀਜ਼ ਹੈਗੀ ਜੀ ਤੇ ਇੱਕ ਗੱਲ ਹੋਰ ਹੈ ਜੀ ਮੂਲੀ ਦੀ ਮੈਨੂੰ ਯਾਦ ਆ ਗਈ ਆਪਾਂ ਪਟਿਆਲੇ ਤੋਂ ਸਾਡੇ ਅਲੀਪੁਰ ਦੀ ਮੂਲੀ ਬੜੀ ਮਸ਼ਹੂਰ ਹੈ ਜੀ ਉੱਥੇ ਉਹ ਕੌੜੀ ਮੂਲੀ ਹੁੰਦੀ ਹੈ ਜੀ ਲਾਲ ਰੰਗ ਦੀ ਉਹ ਕੌੜੀ ਮੂਲੀ ਉਹ ਪੱਥਰੀ ਵਾਸਤੇ ਬੜੀ ਚੰਗੀ ਹੈ ਅੱਜ ਕੱਲ੍ਹ ਤਾਂ ਮਿੱਠੀਆਂ ਮੂਲੀਆਂ ਮਿਲ ਰਹੀਆਂ ਨੇ ਉਹ ਕੌੜੀ ਕਸੈਲੀ ਜੀ ਹੁੰਦੀ ਸੀ ਕੌੜੀ ਹਾਂਜੀ ਕੜਿਤਨ ਹੁੰਦੀ ਸੀ ਪਰ ਅਸਲੀ ਮੂਲੀ ਉਹ ਹੈਗੀ ਹੈ ਜਿਹਦੇ ਨਾਲ ਕਿ ਪੱਥਰੀ ਨਿਕਲਦੀ ਹੈਗੀ ਹੈ ਤੇ ਉਹ ਸਾਨੂੰ ਮਿਲ ਜਾਂਦੀ ਹੈ ਜੇ ਆਪਾਂ ਜੇ ਪਤਾ ਕਰੀਏ ਕਿਤੇ ਦੇ ਤੇ ਜੀ ਤੇ ਬਾਕੀ ਇਹ ਤੁਸੀਂ ਆਪਣੇ ਘਰ ਵਰਤੋ ਇਹ ਤੇ ਸਾਰੇ ਤੁਸੀਂ ਠੀਕ ਹੋਵੋਗੇ ਘਰ ਦੇ ਵਿੱਚ ਅੱਜ ਕੱਲ੍ਹ ਪੱਥਰੀਆਂ ਹੈਗੀਆਂ ਨੇ ਕਈਆਂ ਦੇ ਬਜ਼ੁਰਗਾਂ ਦੇ ਵੀ ਹੁੰਦੇ ਇਹ ਕੋਈ ਉਮਰ ਦਾ ਤਕਾਜ਼ਾ ਨਹੀਂ ਹੈਗਾ ਬੱਚਿਆਂ ਦੇ ਵੀ ਅੱਜ ਕੱਲ੍ਹ ਹੈਗੀਆਂ ਨੌਜਵਾਨਾਂ ਦੇ ਵੀ ਹੈਗੀਆਂ ਹਰੇਕ ਦੇ ਹੈਗੀਆਂ ਨੇ ਹੋ ਜਾਂਦੀਆਂ ਨੇ ਤੇ ਇਹ ਕਈ ਵਾਰੀ ਚੁੰਝ ਵਾਲੀਆਂ ਬੜੀਆਂ ਹੁੰਦੀਆਂ ਜਦੋਂ ਸਾਨੂੰ ਅਸਹਿਣ ਹੁੰਦੀ ਕਿਉਂ ਸਾਡੇ ਗੁਰਦੇ ਵਿੱਚ ਹੁੰਦੀ ਨਾ ਜਦੋਂ ਪੱਥਰੀ ਇਹ ਤੇ ਗੁਰਦਾ ਜਦੋਂ ਆਪਾਂ ਬਾਥਰੂਮ ਕਰਕੇ ਅਸੀਂ ਹਟਦੇ ਹਾਂ ਤੇ ਥੋੜਾ ਜਦੋਂ ਸੁਕੜਦਾ ਹੈਗਾ ਤੇ ਉਹ ਕੀ ਪਤਾ ਕਿਹੜੀ ਸ਼ੇਪ ਦੀ ਬਣੀ ਹੋਈ ਹੈ ਜਦੋਂ ਵਿੱਚ ਉਹ ਚੁੱਭਦੀ ਆ ਉਹ ਤੇ ਸਾਨੂੰ ਉਦੋਂ ਦਰਦ ਹੁੰਦੀ ਆ ਉਦੋਂ ਸਾਨੂੰ ਸਭ ਤੋਂ ਪਹਿਲਾਂ ਇਹ ਚਾਹੀਦਾ ਵੀ ਸਾਨੂੰ ਚੁੱਭਣ ਹੋ ਰਹੀ ਆ ਹੁਣ ਦਰਦ ਸ਼ੁਰੂ ਹੋ ਗਈ ਆ ਪਾਣੀ ਪੀ ਲਓ ਪਹਿਲਾਂ ਠੀਕ ਹੈ ਤਾਂ ਜੋ ਉਹ ਥੋੜਾ ਜਿਹਾ ਥੋੜਾ ਉਹਨੂੰ ਰਾਹਤ ਮਿਲ ਜਾਏ ਥੋੜਾ ਮੋਕਲੀ ਜੀ ਹੋ ਜਾਵੇਗੀ ਠੀਕ ਹੈ ਜੀ ਤੇ ਜੇ ਸਾਡੇ ਉਹ ਆਪਣਾ ਪਿਸ਼ਾਬ ਵਾਲੀ ਨਲੀ 'ਚ ਫਸ ਜਾਂਦੀ ਹੈ ਫਿਰ ਔਖਾ ਹੁੰਦਾ ਜੀ ਬਹੁਤ ਜ਼ਿਆਦਾ ਤੇ ਸਾਨੂੰ ਇਹ ਕਰਨ ਦੇ ਬਾਵਜੂਦ ਫਿਰ ਵੀ ਜੇ ਕੁਝ ਇਲਾਜ ਨਹੀਂ ਸਾਨੂੰ ਠੀਕ ਬਹਿ ਰਿਹਾ ਹੈਗਾ ਫਿਰ ਡਾਕਟਰ ਦੀ ਰਾਏ ਲੈ ਕੇ ਫਿਰ ਉਹਨੂੰ ਤੁਸੀਂ ਆਪਰੇਸ਼ਨ ਨਾਲ ਕਢਾ ਸਕਦੇ ਹੋ ਨਹੀਂ ਤਾਂ ਵਰਨਾ ਕਢਾਉਣ ਦੀ ਲੋੜ ਨਹੀਂ ਪੈਂਦੀ ਹੈਗੀ ਠੀਕ ਹੈ ਜੀ ਤੇ ਇੱਕ ਹੋਰ ਗੱਲ ਜੇ ਜਿਹੜਾ ਆਪਾਂ ਮੂਲੀ ਦਾ ਪਾਣੀ ਪੀਣਾ ਇਹ ਮੇਰੇ ਦਿਮਾਗ 'ਚ ਆ ਰਿਹਾ ਸੀ ਉਹਦੇ 'ਚ ਕੋਈ ਚੀਜ਼ ਨਮਕ ਪਾ ਸਕਦੇ ਹਾਂ ਜਾਂ ਇੱਦਾਂ ਹੀ ਪੀਣਾ ਪਏਗਾ ਹਾਂਜੀ ਉਹ ਤਾਂ ਨਮਕ ਪਾਉਣ ਦੀ ਲੋੜ ਨਹੀਂ ਹੈਗੀ ਪਰ ਨਮਕ ਦੀ ਜ਼ਿਆਦਾ ਵੀ ਨਮਕ ਦੀ ਤਾਦਾਦ ਸਾਡੇ ਅੰਦਰ ਹੋਏਗੀ ਨਾ ਉਹ ਵੀ ਖਰਾਬ ਕਰੇਗੀ ਸਾਨੂੰ ਠੀਕ ਹੈ ਜੀ ਜ਼ਿਆਦੀ ਤਾਦਾਦ ਨਮਕ ਦੀ ਨਾ ਸਾਡੇ ਅੰਦਰ ਉਹ ਵੀ ਖਰਾਬ ਕਰੇਗੀ ਠੀਕ ਹੈ ਪਰ ਉਹ ਤੁਸੀਂ ਇੱਦਾਂ ਪਾਣੀ ਸਵਾਦੀ ਹੁੰਦਾ ਕੋਈ ਜ਼ਿਆਦਾ ਇੱਦਾਂ ਨਹੀਂ ਹੁੰਦਾ ਕੜੇ ਪਹਿਲੀ ਗੱਲ ਤਾਂ ਕੌੜੀਆਂ ਬੁਲੀਆਂ ਮਿਲ ਵੀ ਨਹੀਂ ਰਹੀਆਂ ਹੈਗੀਆਂ ਉਹ ਤਾਂ ਸਾਨੂੰ ਇੰਡੀਆ ਹੀ ਮਿਲਣਗੀਆਂ ਜਾਂ ਤਾਂ ਪਟਿਆਲੇ ਜਾਈਏ ਟਿਕਟ ਲਾ ਕੇ ਤੇ ਤਾਂ ਹੈਗਾ ਪਰ ਇਹ ਹੈ ਵੀ ਤੁਸੀਂ ਜਿਹੜਾ ਹੈਗਾ ਵੀ ਤੁਸੀਂ ਨਿਸ਼ਾਦਲ ਜਿਹੜੀ ਤੁਹਾਨੂੰ ਦੱਸੀ ਹੈ ਨਾ ਨਿਸ਼ਾਦਲ ਇੱਕ ਐਸੀ ਚੀਜ਼ ਹੈਗੀ ਹੈ ਉਹ ਜਾ ਕੇ ਉਹਨੂੰ ਉਹ ਤੇ ਅਟੈਕ ਕਰਕੇ ਉਹਨੂੰ ਪੱਥਰੀ ਨੂੰ ਤੇ ਉਹਨੂੰ ਵੀ ਆਪਣਾ ਖੋਰੇਗੀ ਵੀ ਉਹਨੂੰ ਠੀਕ ਹੈ ਜੀ ਨਮਾਨਾ ਜੀ ਆਪਾਂ ਨੂੰ ਕੋਈ ਕਮੈਂਟ ਆਏ ਨੇ ਤੇ ਕਮੈਂਟ ਕਾਫੀ ਨੇ ਲਾਈਕ ਵੀ ਕਾਫੀ ਕੀਤਾ ਸ਼ੇਅਰ ਵੀ ਕਰ ਰਹੇ ਨੇ ਆਪਾਂ ਨੇ ਸਰੋਤੇ ਆਪਾਂ ਨੂੰ ਬਹੁਤ ਪਿਆਰ ਦੇ ਰਹੇ ਨੇ ਤੇ ਪਾਕਿਸਤਾਨ ਤੋਂ ਵਿਸ਼ੇਸ਼ ਆਪਾਂ ਨੂੰ ਕਮੈਂਟ ਆਇਆ ਰਫੀਕ ਮੁਹੰਮਦ ਤੇ ਨਜ਼ੀਰ ਅਹਿਮਦ ਉਹਨਾਂ ਨੇ ਆਪਣੇ ਪ੍ਰੋਗਰਾਮਾਂ ਨੂੰ ਬਹੁਤ ਪਸੰਦ ਕੀਤਾ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਲੁਧਿਆਣੇ ਤੋਂ ਵੀ ਕਮੈਂਟ ਹੈਗੇ ਨੇ ਕਾਫੀ
ਤੇ ਹੋਰ ਪਟਿਆਲੇ ਤੋਂ ਹੈਗਾ ਹੋਰ ਕਾਫੀ ਜਗ੍ਹਾ ਤੋਂ ਕਮੈਂਟ ਆਏ ਨੇ ਇੱਥੋਂ ਆਪਾਂ ਨੂੰ ਲੋਕਲ ਵੀ ਕਮੈਂਟ ਹੈਗੇ ਨੇ ਸਭ ਦਾ ਤੇ ਸਭ ਦਾ ਆਪਾਂ ਧੰਨਵਾਦ ਕਰਦੇ ਸਾਰਿਆਂ ਦਾ ਨਾਂ ਅਸੀਂ ਸਮੇਂ ਦੀ ਘਾਟ ਕਰਕੇ ਨਹੀਂ ਲੈ ਸਕਦੇ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਆਪ ਜੀ ਬਹੁਤ ਵਧੀਆ ਜਾਣਕਾਰੀ ਦਿੰਦੇ ਹੋ ਆਪ ਜੀ ਦਾ ਬਹੁਤ ਧੰਨਵਾਦ ਆਪ ਸਮਾਂ ਕੱਢ ਕੇ ਤੁਹਾਡਾ ਵੀ ਧੰਨਵਾਦ ਜੀ ਤੁਸੀਂ ਟਾਈਮ ਦਿੰਦੇ ਹੋ ਤੇ ਸਭ ਦਾ ਤੁਸੀਂ ਭਲਾ ਕਰ ਰਹੇ ਜੀ ਆਪਣਾ ਚੈਨਲ ਚਲਾ ਕੇ ਵੀ ਸਰਬੱਤ ਸਾਰੇ ਰੋਗ ਰਹਿਣ ਤੇ ਬਾਕੀ ਇਹੀ ਹੈ ਇਹਦੇ ਵਿੱਚ ਸਿੰਪਲ ਖਾਓ ਸਾਰਾ ਕੁਝ ਜੋ ਵੀ ਹੈ ਵੈਜੀਟੇਰੀਅਨ ਤਾਂ ਜੋ ਤੁਸੀਂ ਪੱਥਰੀ ਤੋਂ ਬਚੇ ਰਹੋਗੇ ਬਿਲਕੁਲ ਜੀ ਸਿੰਪਲਿਸਿਟੀ ਸਭ ਤੋਂ ਵਧੀਆ ਚੀਜ਼ ਹੈ ਜੀ ਸਿੰਪਲ ਰਹਿਣਾ ਤੇ ਸਿੰਪਲ ਖਾਣਾ ਪੀਣਾ ਇਹ ਸਭ ਤੋਂ ਵਧੀਆ ਚੀਜ਼ ਹੈ ਜੀ ਜੀ ਤੇ ਮਿਲਦੇ ਹਾਂ ਆਪਾਂ ਅਗਲੇ ਟੌਪਿਕ ਤੇ ਠੀਕ ਅਗਲੇ ਵੀਕ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।